आ बैंक सवेरे 9 बजे खुलती है, 9 to 1 बजे तक फुल रश होंदा। आपां एंटर करांगे 1:05 मास्क पाए होंगे अपने, लंच टाइम हो, अंदर कला स्टाफ तो बिना बैंक कोई नहीं होना। जांदे नूं आपां नूं एक सिक्योरिटी गार्ड मिलू गेट ते, रफल उहदे कोल हो पर कली नाम दी। लंच टाइम है भाई, आ जाओ भी मित्रों। पहुंच किने साल आया? 20 साल आया चोबरा, बहुत सेवा करके आंदे जी। हुण थोड़ी उम्र होगी, लियो आ मैनूं जमा करा, रेस्ट एंड पीस। बापू चलाकी ना करी, मैं सांभू मैनेजर नूं, तू कैशर तू कैश लुटी। किन्ने क पैसे होणगे उहदे कोल? 15 लाख होणगे। रॉबरी तो बाद पहला तू निकली, उस तो 5 मिनट बाद मैं निकलूं ते मिलांगे उही थासी वाले चौक। ਕਾਤੋਂ ਫਿਰ ਨਹੀਂ ਯਾਰ, ਮੈਂ ਉੱਥੇ ਆਇਆ ਤੇਰਾ ਹੀ ਫੋਨ ਬੰਦ ਸੀ, ਮੈਂ ਤਾਂ ਲੱਭਦਾ ਰਿਹਾ। ਮਾਮਾ ਉੱਤੋਂ ਪੁਲਿਸ ਲੈਬਰਾਡੋਰ ਬਣੀ ਪਈ, ਤੇਰੇ ਪੈਸੇ ਲੁਕੋਤੇ ਆ, ਮੈਂ ਟੋਕਰੇ ਥੱਲੇ ਜਦੋਂ ਮਰਜ਼ੀ ਆ ਕੇ ਲੈ ਜੀ, ਸੇਫ ਆ। ਮੇਰੇ ਪੁੱਤ ਨੂੰ ਨਾ ਚੰਡੀਗੜ੍ਹ ਬੜਾ ਹੀ ਵੱਡੇ ਕਾਲਜ 'ਚ ਦਾਖਲਾ ਮਿਲ ਗਿਆ, ਸਰਕਾਰ ਨੇ ਸਾਰੀ ਫੀਸ ਵੀ ਆਪ ਹੀ ਭਰਤੀ। ਇਹ ਤਾਂ ਬਾਲਾ ਹੀ ਸ਼ਰੀਫ ਹੈ, ਥੋੜਾ ਬਹੁਤਾ ਛੋਟੇ ਵੱਲ ਧਿਆਨ ਦੇ। ਨੀ ਕੋਈ ਨਾ ਭੈਣੇ, ਉਹ ਬਾਬਾ ਆਪ ਹੀ ਸਮਤ ਬਖਸ਼। ਆ ਲੈ ਤੂੰ ਵੀ ਮੂੰਹ ਮਿੱਠਾ ਕਰ ਲੈ। ਹੋਰ ਬਈ ਮਿਲ ਗਿਆ ਵਜੀਫਾ? ਸੁੱਖ ਨਾਲ ਮਿਲਣਾ ਹੀ ਸੀ, ਮਿਹਨਤ ਜੋ ਇਹਨੇ ਇੰਨੀ ਕੀਤੀ ਹੈ। ਬੇਬੇ ਤੇਰੀਆਂ ਅਰਦਾਸਾਂ ਵੀ ਕਿਹਾ। ਜਨਾਬ ਉਹ ਖੜਾ ਜੀ ਧੂਮ ਮਚਾਲੇ। ਮਾਤਾ ਨਹੀਂ ਨਹੀਂ ਖੜ, ਕੀ ਹੋ ਗਿਆ ਭਾਈ? ਹੋਣਾ ਕੀ ਹੈ ਮਾਤਾ, ਡਾਕਾ ਮਾਰਿਆ ਤੇਰੇ ਪੁੱਤ ਨੇ? ਨਹੀਂ ਨਹੀਂ ਭਾਈ, ਤੁਹਾਨੂੰ ਕੋਈ ਭੁਲੇਖਾ ਲੱਗ ਗਿਆ ਹੋਣਾ, ਇਹ ਇਲਤੀ ਜ਼ਰੂਰ ਹੈ, ਪਰ ਡਾਕਾ ਨਹੀਂ ਮਾਰ ਸਕਦਾ। ਜਨਾਬ ਆ ਤਾਂ 10 ਲੱਖ ਹੀ ਲੱਗਦਾ ਜੀ। 5 ਕਰੋੜ ਕਿਹੜੀ ਖੁੱਡ ਚ ਦੱਬਿਆ ਨੇ, ਉਹ ਤਾਂ ਥਾਣੇ ਜਾ ਕੇ ਦੱਸੋ। ਸਾਪੀ ਇਹ ਸੱਚ ਬੋਲਦੇ? ਟੁੱਟ ਪੜਿਆ, ਆ ਕੁਛ ਕਰਦਾ ਫਿਰਦਾ ਸੀ ਤੂੰ? ਹੋ ਚੋਰੀਆਂ ਕਰਕੇ ਆਪਣੇ ਬਾਪ ਦੇ ਪਰਨੇ ਨੂੰ ਦਾਗ ਲੈਂਦਾ ਤੂੰ।